अजीत वेब टीवी दे दर्शकों का स्वागत और सबनों प्यार भरी सत श्री अकाल अते नमस्कार। सानू थोड़ा अफसोस है कि पिछले दो एपिसोड पिछले दो एतवार वो खाली गए। अफसोस इस गल ही है कि सानू दर्शकों के प्यार तो वांझे रहना पिया, दर्शकों के अच्छे कमेंट्स तो वांझे रहना पिया। मजबूरी कई दफा कैमरे की हो जाती है या कोई होर हो जाती हैगी, लेकिन सानू आस है कि आने वाले समय से असी इसनू रेगुलर चलाने का यतन करांगे। सो अज असी तुहाडे रूबरू हाँ। अजकल नाल जोड़ के गल करते हैं कि जिमें एक इम्यूनिटी शब्द आम हैगा, इवें एक लॉकडाउन शब्द भी आम हैगा और लॉकडाउन असी चल रहे हैं। जिमें जिमें करोना का प्रकोप बढ़ रहा है तिवें तिवें लॉकडाउन भी बढ़ता जा रहा है। हुण आपां देखते हैं कि पंजाब दे कई वड्डे शहर जलंधर लुधियाणा पटियाला वगैरह इन्हां विच लॉकडाउन बढ़ गया और लॉकडाउन दे नाल सानू बहुत सारिया मुश्किलों का भी सामना करना पैंदा हैगा और लॉकडाउन एक साडी मजबूरी भी आ कि असी मुश्किलों तो बच सकीए। इस ढंग नाल शरीर दे अंदर भी कुछ लॉकडाउन जिहड़े आ लगाए जांदे हैगे और वो लॉकडाउन जिहड़े आ आखिरकार साडे लई बड़े लाहेवंद साबित हुंदे हैगे। सानू उहदे नाल विशेष लाभ पुजदे हैगे। तो वो लॉकडाउन नूं असी पंजाबी च कह दिंदे आ बंद, बंद लगाना। तो बंद जिहड़े ने इह तीन प्रकार दे बंद आ, उपरला बंद कहांगे, विचकारला बंद कहांगे, हेठला बंद कहांगे। उपरले बंद नूं असी जलंधर बंद कहने आ, विचकारले बंद नूं असी उड्डयान बंद कहने आ और निचले बंद नूं असी मूल बंद कहने आ। सो अज असी दो बंद लगाने की कोशिश करांगे, उपरला और निचला बंद, जलंधर बंद और मूल बंद। इन्हां नूं लगाने की कोशिश करांगे, लगाने की विधि समझन की कोशिश करांगे और फिर इन्हां दे लाभां की चर्चा भी करांगे। सो बंद की क्रिया शुरू करन तो पहला मैं एक जिहड़ी टैक्नीकल टर्म हैगी योग दे विच वो जरूर दसनी चाहांगा कि योग दे विच की आ कि सांस भरन नूं असी की कहिंदे आ। मान लो मैं सांस भर रहा वा, इस नूं असी कहिंदे आ पूरख, और फिर सांस अंदर भर के रोक लिया, इहनूं कहिंदे आ अंतरी कुंभक, और फिर सांस छड्ड दित्ता, इस नूं असी कहिंदे आ रेचक, और फिर सांस बाहर छड्ड के रोक लिता, और इस नूं असी कहिंदे आ बाहरी कुंभक। सो सांस भरन नूं पूरक कहिंदे आ, सांस छड्डन नूं रेचक कहिंदे आ, सांस भर के अंदर रोकना इहनूं अंतरी कुंभक कहिंदे आ, सांस छड्ड के बाहर रोकना इहनूं असी बाहरी कुंभक कहिंदे आ। जे अंग्रेजी 'च कहना होवे भरन नूं असीं पूरक नूं असीं कहिंदे आ इनहेल, एंड छड्डन नूं असीं रेचक नूं असीं कहिंदे आ एक्सहेल, और फिर भर के रोकना इनहेल एंड रिटेंशन, एक्सहेल एंड रिटेंशन। सो ये चीज़ा साढ़े इस प्रोग्राम दे शामिल होणगियां और हुण है कि असी जिहड़ा पहला बंद उपरला बंद उहनूं लगाउण दी कोशिश कर रहे हां, उसका नाम है जलंधर बंद। यानी साढ़े गले दे विच एक नाड़ियां दा जाल है जिहड़ा कि उपर वल नूं ब्रेन जाण वालियां नाड़ियां, थल्ले वल नूं जाण वालियां अखां नूं कन्नां नूं और सारे पार्ट साइडां वल नूं जाण वालियां नाड़ियां दा एक जाल है। तो इसलिए इसनूं जलंधर बंद, जदों इन्हां नाड़ियां दे उत्ते असीं बंद लगाने हां तां इसनूं जलंधर बंद
ਬੋਲਦੇ ਹੈਗੇ ਹਾਂ। ਹੁਣ ਅਸੀਂ ਇਸ ਨੂੰ ਕਰਨਾ ਕਿਵੇਂ ਹੈਗਾ, ਤਾਂ ਇਸ ਨੂੰ ਪਹਿਲੀ ਗੱਲ ਤਾਂ ਹੈਗਾ ਕਿ ਕੁੰਭਕ ਬੰਦ ਜਿਹੜਾ ਵਾ ਸਦਾ ਹੀ ਕੁੰਭਕ ਦੇ ਵਿੱਚ ਹੋਣਾ ਹੈਗਾ। ਕੁੰਭਕ ਦਾ ਮਤਲਬ ਸਾਂਸ ਰੋਕ ਕੇ ਹੋਣਾ ਹੈਗਾ, ਚਾਹੇ ਉਹ ਸਾਂਸ ਭਰ ਕੇ ਰੋਕਣਾ ਹੈਗਾ ਅੰਤਰੀ ਕੁੰਭਕ ਨਾਲ ਕਰਨਾ ਹੈਗਾ, ਚਾਹੇ ਸਾਂਸ ਛੱਡ ਕੇ ਰੋਕ ਕੇ ਕਰਨਾ ਹੈਗਾ, ਇਹਨੂੰ ਅਸੀਂ ਬਾਹਰੀ ਕੁੰਭਕ ਕਹਿੰਦੇ ਹੈਗੇ। ਸੋ ਕੁੰਭਕ ਦੇ ਵਿੱਚ ਪ੍ਰਾਣਾਯਾਮ ਹੋਣਾ ਹੈਗਾ। ਸੋ ਜਿਹੜਾ ਆਸਾਨ ਢੰਗ ਹੈਗਾ ਉਹ ਹੈਗਾ ਕਿ ਅਸੀਂ ਬਾਹਰ ਛੱਡ ਕੇ ਯਾਨੀ ਅੰਦਰ ਭਰ ਕੇ ਅੰਤਰੀ ਕੁੰਭਕ ਦੇ ਨਾਲ ਇਸ ਨੂੰ ਕਰੀਏ, ਸਾਂਸ ਭਰ ਕੇ ਅੰਦਰ ਰੋਕ ਲਈਏ ਔਰ ਫਿਰ ਠੋਡੀ ਔਰ ਦਾ ਦਬਾਅ ਜਿਹੜਾ ਗਲੇ ਦੇ ਉੱਤੇ ਔਰ ਥੋੜ੍ਹੀ ਦੇਰ ਉਨੀ ਦੇਰ ਰੁਕੇ ਰਹੀਏ ਜਿੰਨੀ ਦੇਰ ਅਸੀਂ ਕੁੰਭਕ ਲਗਾਈ ਰੱਖੀਏ, ਤਾਂ ਇਹ ਹੈ ਜਲੰਧਰ ਬੰਦ। ਆਹ ਦੇਖੋ ਮੈਂ ਕਿਵੇਂ ਕਰਦਾ ਹਾਂ ਕਿ ਬੈਠਣ ਦੀ ਸਥਿਤੀ ਕੋਈ ਵੀ ਹੋ ਸਕਦੀ ਹੈਗੀ ਔਰ ਮੈਂ ਭਾਵੇਂ ਪਦਮ ਆਸਣ 'ਚ ਬੈਠਾ ਹਾਂ, ਜੇ ਕੋਈ ਪਦਮ ਆਸਣ 'ਚ ਬੈਠਣਾ ਦਿੱਕਤ ਹੋਵੇ ਤਾਂ ਸਾਦੀ ਸੁਖ ਆਸਣ 'ਚ ਬੈਠਿਆ ਜਾ ਸਕਦਾ ਹੈਗਾ ਔਰ ਗੋਡਿਆਂ ਭਾਰ ਬੈਠ ਕੇ ਵਜਰ ਆਸਣ 'ਚ ਵੀ ਬੈਠਿਆ ਜਾ ਸਕਦਾ ਆ। ਬੈਠਣ ਦੀ ਸਥਿਤੀ ਕੋਈ ਵੀ ਹੋ ਸਕਦੀ ਹੈਗੀ ਆ ਔਰ ਫਿਰ ਇਹਦੇ ਵਿੱਚ ਕੀ ਹੈਗਾ ਕਿ ਅਸੀਂ ਹੱਥ ਗੋਡਿਆਂ ਦੇ ਉੱਤੇ ਰੱਖ ਲੱਗ ਸਕਦੇ ਹਾਂ ਔਰ ਫਿਰ ਅਸੀਂ ਜਦੋਂ ਕੁੰਭਕ ਲਗਾਉਣਾ ਹੈਗਾ, ਜਦੋਂ ਬੰਦ ਲਗਾਉਣਾ ਹੈਗਾ ਤਾਂ ਗੋਡਿਆਂ 'ਤੇ ਦਬਾਅ ਦੇ ਕੇ ਮੋਢੇ ਥੋੜ੍ਹੇ ਜਿਹੇ ਉਠਾਉਣੇ ਹੈਗੇ। ਸੋ ਇਸ ਢੰਗ ਨਾਲ ਬੰਦ ਲਗਾਉਣ ਦੇ ਵਿੱਚ ਹੋਰ ਸੁਵਿਧਾ ਹੋਏਗੀ। ਤਾਂ ਅਸੀਂ ਕਿਵੇਂ ਕਰਨਾ ਹੈਗਾ, ਹਲਦੀ ਘੜੀ ਮੈਂ ਬਾਜ਼ੂ ਢਿੱਲੇ ਰੱਖ ਕੇ ਬੈਠਾ ਹੈਗਾ, ਰੈਡੀ ਬੈਠਾ ਹੈਗਾ ਔਰ ਅੰਤਰੀ ਕੁੰਭਕ ਦੇ ਵਿੱਚ ਅਸੀਂ ਬੰਦ ਲਗਾਉਣਾ ਵਾ, ਸਾਂਸ ਭਰ ਕੇ ਰੋਕਣਾ ਹੈਗਾ ਔਰ ਫਿਰ ਬੰਦ ਲਗਾਉਣਾ ਹੈ। ਔਰ ਇਹਦੇ 'ਚ ਮੈਂ ਥੋੜ੍ਹੀ ਜਿਹੀ ਹੋਰ ਵੀ ਗੱਲ ਦੱਸ ਦਿਆਂ ਕਿ ਜਦੋਂ ਅਸੀਂ ਠੋਡੀ ਨਾਲ ਗਲਾ ਦਬਾਉਣਾ ਆ ਤਾਂ ਕਈ ਵਾਰ ਕਈ ਲੋਕ ਕੀ ਕਰਦੇ ਹੈਗੇ, ਉਹ ਇੰਨਾ ਜ਼ਿਆਦਾ ਸਿਰ ਝੁਕਾ ਲੈਂਦੇ ਹੈਗੇ ਆ। ਇਹ ਥੋੜ੍ਹਾ ਜਿਹਾ ਇਹ 'ਚ ਫਾਲਟ ਰਹਿ ਜਾਂਦਾ ਹੈਗਾ ਕਿ ਗਰਦਨ ਨੂੰ ਜ਼ਿਆਦਾ ਨਹੀਂ ਝੁਕਾਉਣ ਦੀ ਜ਼ਰੂਰਤ ਹੈਗੀ, ਗਰਦਨ ਨੂੰ ਥੋੜ੍ਹਾ ਝੁਕਾਓ ਔਰ ਥੋੜ੍ਹੀ ਛਾਤੀ ਉਠਾਓ ਔਰ ਛਾਤੀ ਨਾਲ ਠੋਡੀ ਨੂੰ ਦਬਾ ਲਓ। ਆਹ ਜਿਹੜਾ ਆ ਉਹ ਸਥਿਤੀ ਹੋਏਗੀ। ਤਾਂ ਮਤਲਬ ਕਹਿਣ ਦਾ ਕਿ ਥੋੜ੍ਹੀ ਜਿਹੀ ਗਰਦਨ ਹਲਕੀ ਜਿਹੀ ਝੁਕਾਉਣੀ ਹੈਗੀ ਔਰ ਥੋੜ੍ਹੀ ਜਿਹੀ ਛਾਤੀ ਉਠਾਉਣੀ ਹੈਗੀ ਔਰ ਛਾਤੀ ਔਰ ਠੋਡੀ ਦਾ ਦਬਾਅ ਗਲੇ 'ਤੇ ਬਣਾਉਣਾ ਹੈਗਾ ਔਰ ਅਸੀਂ ਓਨੀ ਦੇਰ ਰੁਕੇ ਰਹਿਣਾ ਹੈਗਾ ਜਿੰਨੀ ਦੇਰ ਅਸੀਂ ਕੁੰਭਕ ਲਗਾ ਸਕਦੇ ਹਾਂ, ਸਾਂਸ ਭਰ ਕੇ ਰੋਕ ਸਕਦੇ ਹੈਗੇ ਹਾਂ, ਓਨੀ ਦੇਰ ਅਸੀਂ ਇਸ ਨੂੰ ਕਰਨਾ ਹੈਗਾ। ਤਾਂ ਜਿੱਦਾਂ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਅੰਤਰੀ ਕੁੰਭਕ ਨਾਲ ਵੀ ਇਹਨੂੰ ਕਰ ਸਕਦੇ ਹਾਂ, ਬਾਹਰੀ ਕੁੰਭਕ ਨਾਲ ਵੀ ਕਰ ਸਕਦੇ ਹਾਂ, ਪਰ ਪਹਿਲਾਂ ਅਸੀਂ ਕਰਨ ਜਾ ਰਹੇ ਹਾਂ ਅੰਤਰੀ ਕੁੰਭਕ ਦੇ ਨਾਲ, ਸਾਂਸ ਭਰ ਕੇ ਰੋਕਣਾ। ਤਾਂ ਜਦੋਂ ਸਾਂਸ ਭਰ ਕੇ ਰੋਕਣਾ ਹੋਵੇ ਪਹਿਲਾਂ ਸਾਂਸ ਭਰਾਂਗੇ ਔਰ ਰੋਕਣਾਂਗੇ, ਇਹਦੇ ਵਾਸਤੇ ਪਹਿਲਾਂ ਕੀ ਕਰੋ, ਸਾਂਸ ਛੱਡ ਦਿਓ। ਛੱਡਣ ਨੂੰ ਅਸੀਂ ਮੂੰਹ ਨਾਲ ਫੂਕ ਮਾਰ ਕੇ ਵੀ ਛੱਡ ਸਕਦੇ ਹਾਂ ਤਾਂ ਕਿ ਅਸੀਂ ਓਨਾ ਹੀ ਲੰਬਾ ਭਰ ਸਕੀਏ ਔਰ ਫਿਰ ਓਨਾ ਹੀ ਲੰਬਾ ਰੋਕ ਸਕੀਏ। ਤਾਂ ਭਰ ਕੇ ਰੋਕਣਾ ਵਾ, ਇਸ ਕਰਕੇ ਪਹਿਲਾਂ ਛੱਡੋ ਔਰ ਛੱਡਣ ਵਾਸਤੇ ਫੂਕ ਵੀ ਮਾਰ ਸਕਦੇ ਹੈਗੇ। ਔਰ ਹੁਣ ਅਸੀਂ ਲੰਬਾ ਸਾਂਸ ਭਰਨਾ ਹੈਗਾ, ਮੈਂ ਬੋਲਣ ਤੋਂ ਬਿਨਾਂ ਫਿਰ ਦੁਬਾਰਾ ਕਰਦਾ ਹੈਗਾ, ਫੂਕ ਮਾਰ ਕੇ ਫਿਰ ਲੰਬਾ ਸਾਂਸ ਭਰ ਕੇ ਰੋਕੂੰਗਾ। ਔਰ ਫਿਰ ਰੋਕ ਲਿਆ ਔਰ ਫਿਰ ਥੋੜ੍ਹੀ ਛਾਤੀ ਉਠਾਈ, ਥੋੜ੍ਹੀ ਠੋਡੀ ਝੁਕਾਈ, ਠੋਡੀ ਨਾਲ ਗਲਾ ਦਬਾ ਲਿਆ, ਅੱਖਾਂ ਬੰਦ, ਮੋਢੇ ਥੋੜ੍ਹੇ ਜਿਹੇ ਉਠਾ ਲਏ ਗੋਡਿਆਂ 'ਤੇ ਭਾਰ। ਐਂਡ ਰਿਲੈਕਸ, ਮੋਢੇ ਢਿੱਲੇ ਔਰ ਫਿਰ ਸਾਂਸ ਜਿਹੜਾ ਭਰਿਆ ਸੀ ਉਹ ਭਰ ਕੇ ਰੁਕਿਆ ਹੋਇਆ ਸੀ ਉਹ ਹੌਲੀ ਹੌਲੀ ਛੱਡਿਆ ਔਰ ਹੁਣ ਅਸੀਂ ਸਾਦੇ ਦੋ ਤਿੰਨ ਸਾਂਸ ਬਾਅਦ 'ਚ ਲੈਣੇ ਹੈਗੇ। ਯਾਨੀ ਕਿ ਜਦੋਂ ਅਸੀਂ ਰਿਲੈਕਸ ਕਰਨਾ ਹੈਗਾ ਵਾ, ਜਿੱਥੇ ਦਬਾਅ ਦਿੱਤਾ ਉਸਨੂੰ ਦਬਾਅ ਮੁਕਤ ਕਰਨਾ ਹੈ, ਗਲੇ ਨੂੰ ਜਿਹੜਾ ਮੋਢਿਆਂ ਨੂੰ ਉਠਾਇਆ ਹੋਇਆ ਵਾ ਮੋਢਿਆਂ ਨੂੰ ਵੀ ਨਰਮ ਕਰਨਾ ਹੈਗਾ ਔਰ ਦਬਾਅ ਤੋਂ ਵੀ ਮੁਕਤ ਕਰਨਾ ਹੈਗਾ ਔਰ ਉਸ ਤੋਂ ਬਾਅਦ ਅਸੀਂ ਲੰਬਾ ਸਾਂਸ ਫਿਰ ਅਸੀਂ ਹੌਲੀ ਹੌਲੀ ਦੋ ਚਾਰ ਸਾਂਸ ਲੈ ਸਕਦੇ ਹੈਗੇ। ਯਾਨੀ ਸਾਂਸ ਮੁਕਤ ਹੁੰਦੇ ਸਾਰ ਹੀ ਨਹੀਂ ਅਸੀਂ
सांस छड़ना हैगा, छड़ना भी असी हौली हौली और बाद सादे सांस भी बाद लैनी। मैं इसनू एक बार फिर रिपीट करन लगा हैगा और और हुण सांस मैं छड़ रहा हाँ जिहड़ा भरिया होया सी और फिर हुण हौली हौली नॉर्मल सांस। इहदे विच जिहड़ी एक होर चीज़ का ध्यान रखना हैगा वह हैगा कि जदों साडा बंद लगा होया वा तां साडे अंदर जिहड़े चक्कर ने उहदे विच इत्थे जिहड़ा गले दे सामने घंडी दे सामने जिहड़ा रीढ़ दी हड्डी दे उत्ते गर्दन दे उत्ते जिहड़ा चक्कर वा उस नूं असीं कहिंदे हां विशुद्धी चक्कर। तो विशुद्धि चक्कर ते ध्यान केंद्रित करना, अखां बंद हो जाणगियां, छाती उठा ली, ठोडी दबा ली, सांस अंदर रोक के रोक लिता और जिन्नी देर असी रुके हुए हाँ उस वेले साडा ध्यान ठीक घंडी दे सामने गर्दन यानी रीढ़ दी हड्डी दे उत्ते उत्थे ध्यान नूं असी फोकस कर लेना हैगा जिन्नी देर भी असी बंद लगाया होया वा। सो इस दे भी विशेष लाभ की चर्चा आपां बाद च करदे हां। तो मैं जलंधर बंद नूं दो बार किया, सांस भर के अंदर रोक के किया, सांस भर के पूरक और सांस रोक के अंतरी कुंभक दे नाल जिन्नी देर मैं रुक सकिया उन्नी देर मैं रुकिया और इस ढंग नाल ये जलंधर बंद संपन्न हो गया। हुण इसे नूं दूसरे ढंग नाल भी कर सकते हैं। दूसरा ढंग की हैगा कि पूरक दी बजाय रेचक सांस बाहर कढ के रोकना, बाहरी कुंभक दे नाल। हुण सांस बाहर कढ के रुकना वा इस करके पहला मैं सांस भरूंगा और फिर सांस छड़ दूंगा पूरा, सांस बाहर रोकते हुए गोड्यां ते दबाव दे के मोढे उठाऊंगा, छाती भी उठाई हुई है, ठोडी दा हल्का ठोडी और छाती मिले हुए हैं और गले दे उत्ते दबाव हैगा पूरा, सांस बाहर रुकया होया वा, अखां बंद वा ते मेरा ध्यान विशुद्धि चक्कर दे उत्ते हैगा, घंडी दे सामने गले दी रीढ़ दी हड्डी दे सर्वाइकल दे मनकियां दे विचकार उत्ते ध्यान और फिर पहला शरीर ढिल्ला करना, फिर जड़ा बाहरी कुंभक सीगा फिर अंतरी कुंभक सांस मतलब पूरक करना हैगा और फिर दो चार नॉर्मल सांस ले सकते हैं। सो ये सीगा, इसनू असी जिदा मैं बैठ के किता हैगा इसनू खलो के भी किता जा सकता हैगा। तो मतलब कहन दा यही जलंधर बंद जड़ा है, देखो किन्ना कुदरती नज़ारा है, पानी दे विच किन्ने प्यारे बतखां और हंस तैर रहे ने, बड़ा ही खूबसूरत नज़ारा है और अजिहे कुदरती वातावरण दे विच जदों असी कोई क्रिया करते हाँ तो उसका एक अलग ही आनंद आता है। तो लो फिर आपां खड़े होके इहनू किवें करना हैगा इस ते केंद्रित करन दी कोशिश करते हाँ। पैरां च थोड़ा जिहा फासला रखना हैगा, हाथ सपोज मैं पट्टां ते रखे आ और जदों मैं बंद लगाना उदों मैं माड़ा झुकूंगा, हाथ गोड्यां ते आ जाणगे और ये भी अंतरिक कुंभक दे नाल करना हैगा, सांस भर के और रोक के फिर करना हैगा। तो सांस भर के रोकना वा इस करके पहला सांस छड्या फिर लंबा भर के रोकना, और फिर गर्दन ढिली शरीर सीधा, फिर सांस असी नॉर्मल सांस लंबे सांस बाद च लैने हैं।
ਸੋ ਇਹ ਮੁਕਾਬਲਤਨ ਜਿਹੜਾ ਸੌਖਾ ਹੈਗਾ ਬੈਠ ਕੇ ਕਰਨ ਨਾਲੋਂ ਜਿਹੜੇ ਨਵੇਂ ਅਭਿਆਸੀ ਆ ਸ਼ੁਰੂ ਸ਼ੁਰੂ 'ਚ ਖਲੋ ਕੇ ਕਰ ਸਕਦੇ ਹੈਗੇ ਆ ਇਸ ਨੂੰ ਮੈਂ ਇੱਕ ਵਾਰੀ ਫਿਰ ਰਿਪੀਟ ਕਰਨ ਲੱਗਾ ਹੈਗਾ ਹੁਣ ਮੈਂ ਪਹਿਲਾਂ ਬਾਹਰ ਅੰਤਰੀ ਕੁੰਭਕ ਨਾਲ ਕੀਤਾ ਸੀ ਅੰਦਰ ਸਾਹ ਰੋਕ ਕੇ ਕੀਤਾ ਸੀਗਾ ਹੁਣ ਮੈਂ ਯਾਨੀ ਜ਼ਿਆਦਾ ਉੱਤਮ ਇਹ ਹੈਗਾ ਕਿ ਸਾਹ ਭਰ ਕੇ ਰੋਕ ਕੇ ਕੀਤਾ ਜਾਵੇ ਤੋ ਨਵੇਂ ਅਭਿਆਸੀ ਸ਼ੁਰੂਆਤ ਇੱਥੋਂ ਕਰਨ ਜਦੋਂ ਸਾਨੂੰ ਇਹਦਾ ਪ੍ਰੈਕਟਿਸ ਹੋ ਜਾਂਦੀ ਆ ਫਿਰ ਅਸੀਂ ਬਾਹਰੀ ਕੁੰਭਕ ਦੇ ਵਿੱਚ ਵੀ ਇਹਨੂੰ ਕਰ ਸਕਦੇ ਹਾਂ ਹੁਣ ਮੈਂ ਬਾਹਰੀ ਕੁੰਭਕ ਨਾਲ ਕਰਨ ਲੱਗਾ ਹੈਗਾ ਔਰ ਪਹਿਲਾਂ ਸਾਹ ਜਿਹੜਾ ਹੈ ਸਾਹ ਬਾਹਰ ਰੋਕਣਾ ਹੈਗਾ ਇਸ ਲਈ ਪਹਿਲਾਂ ਮੈਂ ਲੰਬਾ ਸਾਹ ਭਰ ਲਿੱਤਾ ਔਰ ਫਿਰ ਛੱਡ ਦਿੱਤਾ ਫਿਰ ਗੋਡਿਆਂ 'ਤੇ ਝੁਕਦੇ ਹੋਏ ਥੋੜ੍ਹੀ ਜਿਹੀ ਛਾਤੀ ਉਠਾਈ ਥੋੜ੍ਹੀ ਜਿਹੀ ਸਿਰ ਝੁਕਾਏ ਠੋਡੀ ਨਾਲ ਗਲਾ ਦਬਾਇਆ ਸਾਹ ਬਾਹਰ ਅੱਖਾਂ ਬੰਦ ਔਰ ਧਿਆਨ ਵਿਸ਼ੁੱਧੀ ਚੱਕਰ ਦੇ ਉੱਤੇ ਔਰ ਫਿਰ ਗੋਡੇ ਨੋਰਮਲ ਬੰਦ ਹਟਾ ਲੈਣਾ ਔਰ ਫਿਰ ਲੰਬੇ ਸਾਹ ਨੋਰਮਲ ਦੋ ਚਾਰ ਗਹਿਰੇ ਸਾਹ ਨਾਲ ਹੀ ਲੰਬੇ ਸਾਹ ਨਹੀਂ ਲੈਣੇ ਪਹਿਲਾਂ ਸਰੀਰ ਨੂੰ ਰਿਲੈਕਸ ਕਰਨਾ ਹੈਗਾ ਜਿੱਥੇ ਜਿੱਥੇ ਦਬਾਅ ਹੈਗਾ ਦਬਾਅ ਮੁਕਤ ਕਰਨਾ ਹੈਗਾ ਔਰ ਦਬਾਅ ਮੁਕਤ ਕਰਨ ਤੋਂ ਬਾਅਦ ਫਿਰ ਇਹ ਜਿਹੜੀ ਸਾਵਧਾਨੀ ਦਾ ਖਿਆਲ ਰੱਖਣਾ ਹੈਗਾ ਕਿ ਨਾਲ ਹੀ ਜੇ ਸਾਹ ਛੱਡਿਆ ਹੋਇਆ ਸੀਗਾ ਤਾਂ ਨਾਲ ਹੀ ਨਹੀਂ ਸਾਹ ਖਿੱਚਣਾ ਹੈਗਾ ਪਹਿਲਾਂ ਤੁਸੀਂ ਸਰੀਰ ਨੂੰ ਰਿਲੈਕਸ ਕਰਕੇ ਢਿੱਲਾ ਕਰਕੇ ਫਿਰ ਜਿਹੜਾ ਸਾਹ ਭਰਨਾ ਹੈਗਾ ਕਿਉਂਕਿ ਸਾਹ ਛੱਡ ਕੇ ਰੋਕ ਕੇ ਕੀਤਾ ਸੀ ਸਾਨੂੰ ਇੱਕਦਮ ਜਿੱਦਾਂ ਪਿਆਸ ਲੱਗੀ ਹੁੰਦੀ ਆ ਸਾਹ ਦੀ ਜ਼ਰੂਰਤ ਮਹਿਸੂਸ ਹੁੰਦੀ ਆ ਪਰ ਸਾਹ ਇੱਕਦਮ ਨਹੀਂ ਭਰਨਾ ਹੈਗਾ ਸਰੀਰ ਨੂੰ ਨੋਰਮਲ ਕਰਕੇ ਫਿਰ ਸਾਹ ਭਰਨਾ ਹੈਗਾ ਔਰ ਦੋ ਤਿੰਨ ਸਾਦੇ ਸਾਹ ਲੈ ਸਕਦੇ ਹਾਂ ਔਰ ਹੌਲੀ ਹੌਲੀ ਲੈ ਸਕਦੇ ਹਾਂ ਸੋ ਇਹ ਸੀਗਾ ਜਲੰਧਰ ਬੰਦ ਜਿਸ ਨੂੰ ਅਸੀਂ ਕਰਨ ਦੀ ਜਾਚ ਸਿੱਖੀ ਹੁਣ ਗੱਲ ਰਹੀ ਇਹਦੇ ਲਾਭਾਂ ਦੀ ਮੈਂ ਫਿਰ ਲਾਭਾਂ ਦੀ ਚਰਚਾ ਬੈਠ ਕੇ ਕਰਦਾ ਹੈਗਾ ਦੇਖੋ ਜਦੋਂ ਇੱਥੇ ਠੋਡੀ ਦੇ ਉੱਤੇ ਦਬਾਅ ਸੀਗਾ ਤਾਂ ਇੱਥੇ ਨਾੜੀਆਂ ਦਾ ਜਿਹੜਾ ਜਾਲ ਹੈ ਜਿਹੜੀਆਂ ਨਾੜੀਆਂ ਬ੍ਰੇਨ ਵੱਲ ਨੂੰ ਜਾਂਦੀਆਂ ਆ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਖੂਨ ਦਾ ਸੰਚਾਰ ਰੁਕ ਗਿਆ ਔਰ ਜਿਉਂ ਹੀ ਅਸੀਂ ਉਸ ਬੰਦ ਨੂੰ ਖੋਲ੍ਹਿਆ ਅਤੇ ਇਹਦੇ ਨਾਲ ਬ੍ਰੇਨ ਨੂੰ ਬੜੀ ਤਾਕਤ ਮਿਲਦੀ ਹੈਗੀ ਔਰ ਇਹਦੇ ਨਾਲ ਫਿਰ ਕੀ ਹੁੰਦਾ ਆ ਕਿ ਜਿਨ੍ਹਾਂ ਦਾ ਬੀਪੀ ਵੱਧਦਾ ਆ ਉਹ ਉਹਨਾਂ ਦੀ ਨਾੜੀ ਦੀ ਧੜਕਣ ਤੇਜ਼ ਹੁੰਦੀ ਉਹ ਨਾੜੀ ਦੀ ਧੜਕਣ ਜਿਹੜੀ ਆ ਸਲੋਅ ਹੋ ਜਾਂਦੀ ਹੈਗੀ ਬੀਪੀ ਵਾਲਿਆਂ ਨੂੰ ਵੀ ਇਹਦੇ ਨਾਲ ਫਾਇਦਾ ਔਰ ਫਿਰ ਜਿਨ੍ਹਾਂ ਦਾ ਬੀਪੀ ਲੋਅ ਹੁੰਦਾ ਆ ਉਹਨਾਂ ਦੀ ਧੜਕਣ ਥੋੜ੍ਹੀ ਜਿਹੀ ਤੇਜ਼ ਹੋ ਜਾਂਦੀ ਹੈਗੀ ਉਹਨਾਂ ਦੀ ਧੜਕਣ ਸਲੋਅ ਹੁੰਦੀ ਆ ਔਰ ਬੰਦ ਲਗਾਉਣ ਦੇ ਬਾਅਦ ਉਹ ਧੜਕਣ ਥੋੜ੍ਹੀ ਜਦੋਂ ਅਸੀਂ ਬੰਦ ਨੂੰ ਖੋਲ੍ਹਦੇ ਹਾਂ ਤਾਂ ਧੜਕਣ ਉਹ ਥੋੜ੍ਹੀ ਤੇਜ਼ ਹੋ ਜਾਂਦੀ ਹੈਗੀ ਸੋ ਹਾਈ ਬੀਪੀ ਲੋਅ ਬੀਪੀ ਵਾਲਿਆਂ ਨੂੰ ਵੀ ਫਾਇਦਾ ਹੈਗਾ ਲੇਕਿਨ ਜਿਹੜੇ ਹਾਈ ਬੀਪੀ ਵਾਲੇ ਲੋਕ ਆ ਉਹ ਜ਼ਿਆਦਾ ਕੁੰਭਕ ਨਹੀਂ ਕਰ ਸਕਦੇ ਉਹ ਜ਼ਿਆਦਾ ਲੰਬਾ ਸਾਹ ਰੋਕਣਾ ਉਹਨਾਂ ਨੂੰ ਥੋੜ੍ਹੀ ਦਿੱਕਤ ਪੈਦਾ ਕਰ ਸਕਦਾ ਆ ਇਸ ਕਰਕੇ ਹਾਈ ਬੀਪੀ ਵਾਲੇ ਲੋਕ ਕਿਸੇ ਦੀ ਨਿਗਰਾਨੀ 'ਚ ਜ਼ਰੂਰ ਕਰਨ ਔਰ ਥੋੜ੍ਹਾ ਬੰਦ ਛੋਟਾ ਰੱਖਣ ਜੇ ਸਾਹ ਭਰ ਕੇ ਰੋਕ ਕੇ ਕਰਨਾ ਹੈਗਾ ਔਰ ਜੇ ਸਾਹ ਛੱਡ ਕੇ ਰੋਕ ਕੇ ਕਰਨਾ ਫਿਰ ਕੋਈ ਦਿੱਕਤ ਨਹੀਂ ਔਰ ਬੜੇ ਆਰਾਮ ਨਾਲ ਉਹਨਾਂ ਨੂੰ ਫਾਇਦਾ ਹੋ ਸਕਦਾ ਹੈਗਾ ਸੋ ਇਹ ਤਾਂ ਸੀਗਾ ਕਿ ਬੀਪੀ ਵਾਲਿਆਂ ਨੂੰ ਵੀ ਫਾਇਦਾ ਹਾਈ ਬੀਪੀ ਲੋਅ ਬੀਪੀ ਵਾਲਿਆਂ ਨੂੰ ਬ੍ਰੇਨ ਦਾ ਵੀ ਫਾਇਦਾ ਔਰ ਹੁਣ ਜਿਹੜਾ ਸਾਰਿਆਂ ਤੋਂ ਇੰਪੋਰਟੈਂਟ ਫਾਇਦਾ ਉਹ ਆਹ ਆ ਕਿ ਇੱਥੇ ਸਾਡੇ ਥਾਇਰਾਇਡ ਗਲੈਂਡ ਆ ਔਰ ਥਾਇਰਾਇਡ ਗਲੈਂਡ ਜਿਹੜੀ ਆ ਉਹ ਸਾਡੇ ਵਜ਼ਨ ਨੂੰ ਘਟਾਉਣ ਵਧਾਉਣ 'ਚ ਉਹਦਾ ਰੋਲ ਵਾ ਸਾਡੀ ਆਵਾਜ਼ ਨੂੰ ਖੂਬਸੂਰਤ ਬਣਾਉਣ 'ਚ ਉਹਦਾ ਰੋਲ ਵਾ ਔਰ ਇਸੇ ਢੰਗ ਨਾਲ ਮਤਲਬ ਕਹਿਣ ਦਾ ਵੀ ਮੋਟਾਪੇ ਦੇ ਨਾਲ ਵੀ ਇਹਦਾ ਰੋਲ ਹੈਗਾ ਸੋ ਇਹਨਾਂ ਸਾਰੀਆਂ ਗੱਲਾਂ ਦੀਆਂ ਥਾਇਰਾਇਡ ਕੱਦ ਵਧਣ ਘਟਣ ਦੇ ਨਾਲ ਵੀ ਵਿੱਚ ਵੀ ਇਹਦਾ ਰੋਲ ਹੈਗਾ ਤੋ ਜਿਹੜੀ ਥਾਇਰਾਇਡ ਗਲੈਂਡ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਰਸ ਛੱਡਦੀ ਆ ਉਹ ਉਹਨਾਂ ਦਾ ਸਿਸਟਮ ਸਹੀ ਹੋ ਜਾਂਦਾ ਹੈਗਾ ਅਤੇ ਥਾਇਰਾਇਡ ਐਕਟੀਵੇਟ ਹੋਣ ਦੇ ਨਾਲ ਸਾਨੂੰ ਉਹ ਸਾਰੇ ਲਾਭ ਜਿਨ੍ਹਾਂ ਨੂੰ ਥਾਇਰਾਇਡ ਦੀ ਵਿਸ਼ੇਸ਼ ਪ੍ਰੋਬਲਮ ਆ ਉਹਨਾਂ ਲਈ ਇਹ ਇੱਕ ਵਰਦਾਨ ਹੈਗਾ ਔਰ ਇਸ ਤੋਂ ਇਲਾਵਾ ਜਦੋਂ ਮੈਂ ਕਿਹਾ ਸੀ ਕਿ ਅੱਖਾਂ ਬੰਦ ਕਰਕੇ ਧਿਆਨ ਕਿੱਥੇ ਲਿਜਾਓ ਘੰਡੀ ਦੇ ਠੀਕ ਸਾਹਮਣੇ ਔਰ ਆ ਜਿਹੜੀ ਰੀੜ੍ਹ ਦੀ ਹੱਡੀ ਸਪਾਈਨ ਪਿਛਲੇ ਇਹਦੇ ਠੀਕ ਸਾਹਮਣੇ ਉੱਥੇ ਧਿਆਨ ਫੋਕਸ ਕਰੋ ਔਰ ਉੱਥੇ ਮਤਲਬ ਮਨ ਨੂੰ ਕੇਂਦਰਿਤ ਕਰਨਾ ਹੈਗਾ ਔਰ ਇਹਦੇ ਨਾਲ ਵਿਸ਼ੁੱਧੀ ਕੇਂਦਰ ਜਾਗ੍ਰਿਤ ਹੁੰਦਾ ਹੈਗਾ ਔਰ ਵਿਸ਼ੇਸ਼ ਤੌਰ 'ਤੇ ਸ਼ੁੱਧ ਵਿਸ਼ੁੱਧੀ ਦਾ ਮਤਲਬ ਵਿਸ਼ੇਸ਼ ਤੌਰ 'ਤੇ ਸ਼ੁੱਧਤਾ ਪ੍ਰਾਪਤ ਹੋਣਾ ਤਾਂ ਮਤਲਬ ਸਾਡਾ ਵਿਸ਼ੇਸ਼ ਤੌਰ 'ਤੇ ਸ਼ੁੱਧਤਾ ਤਾਂ ਪ੍ਰਾਪਤ ਹੋਣੀ ਹੋਈ ਹੈ
ਵਿਸ਼ੁੱਧੀ ਕੇਂਦਰ ਜਾਗਰਿਤ ਹੋਣਾ ਆ ਤਾਂ ਮਤਲਬ ਕਹਿਣ ਦਾ ਕਿ ਜਦੋਂ ਅਸੀਂ ਅਗਾਂਹ ਮੈਡੀਟੇਸ਼ਨ ਵਾਲੇ ਪਾਸੇ ਧਿਆਨ ਵਾਲੇ ਪਾਸੇ ਵੜਨਾ ਹੋਵੇ ਤਾਂ ਫਿਰ ਸਾਨੂੰ ਇਹ ਜਿਹੜੇ ਬੰਧ ਵਾ ਉਹ ਬੜੇ ਹੈਲਪਫੁਲ ਹੁੰਦੇ ਆ। ਜਦੋਂ ਅਸੀਂ ਖਾਸ ਤੌਰ 'ਤੇ ਕਿਸੇ ਚੱਕਰ ਦੇ ਉੱਤੇ ਧਿਆਨ ਕਰਕੇ ਅਸੀਂ ਇਹਨਾਂ ਨੂੰ ਕਰਦੇ ਹਾਂ ਫਿਰ ਸਾਨੂੰ ਇਹਦੇ ਵਿਸ਼ੇਸ਼ ਲਾਭ ਹੁੰਦੇ ਹੈਗੇ। ਸੋ ਇਸ ਢੰਗ ਨਾਲ ਮੈਂ ਇਹਦੇ ਲਾਭਾਂ ਦੀ ਚਰਚਾ ਕੀਤੀ ਆ। ਥੋੜ੍ਹੀ ਪ੍ਰੀਕਾਸ਼ਨ ਇਹੀ ਆ ਕਿ ਜਿਹਨਾਂ ਦਾ BP ਵੱਧਦਾ ਹੋਵੇ ਉਹ ਜ਼ਿਆਦਾ ਲੰਬਾ ਬੰਦ ਨਹੀਂ ਲਗਾਉਣ, ਲੇਕਿਨ ਜ਼ਿਆਦਾ ਅੰਤਰ ਰੋਕ ਕੇ ਬੰਦ ਨਹੀਂ, ਜਿੰਨਾ ਕੁ ਆਰਾਮ ਨਾਲ ਕਰ ਸਕਦੇ ਨਿਗਰਾਨੀ 'ਚ ਕਰਨ। ਬਾਕੀ ਲੋਕਾਂ ਲਈ ਇਹ ਇੱਕ ਵਰਦਾਨ ਹੈਗਾ, ਜਿਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਉਹਨਾਂ ਲਈ ਇੱਕ ਸੱਚਮੁੱਚ ਹੀ ਵਰਦਾਨ ਹੈਗਾ। ਸੋ ਕੁੱਲ ਮਿਲਾ ਕੇ ਅੱਜ ਅਸੀਂ ਜਲੰਧਰ ਬੰਦ ਦੀ ਚਰਚਾ ਕੀਤੀ, ਕਰਨ ਦੇ ਢੰਗ ਬਾਰੇ ਸਿੱਖਣ ਦੀ ਕੋਸ਼ਿਸ਼ ਕੀਤੀ, ਹੁਣ ਅੰਤਰੀ ਕੁੰਭਕ ਨਾਲ ਬਾਹਰੀ ਕੁੰਭਕ ਨਾਲ ਕਰਨ ਦੀ ਜਾਂਚ ਸਿੱਖੀ, ਖਲੋ ਕੇ ਵੀ ਜਾਂਚ ਸਿੱਖੀ, ਨਾਲ ਇਹਦੇ ਲਾਭਾਂ ਦੀ ਚਰਚਾ ਕੀਤੀ। ਤਾਂ ਸਾਨੂੰ ਆਸ ਹੈ ਕਿ ਦਰਸ਼ਕਾਂ ਨੂੰ ਇਸ ਦਾ ਵਿਸ਼ੇਸ਼ ਲਾਭ ਹੋਵੇਗਾ। ਜਿਹੜੇ ਵੀ ਦਰਸ਼ਕ ਇਸ ਨੂੰ ਕਰਨ ਦੀ ਕੋਸ਼ਿਸ਼ ਕਰਨਗੇ ਉਹ ਇਸ ਦਾ ਪੂਰਾ ਪੂਰਾ ਲਾਭ ਉਠਾਉਣਗੇ। ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ। ਦੇਸ਼ ਦੁਨੀਆ 'ਤੇ ਕੋਰੋਨਾ ਮਹਾਂਮਾਰੀ ਦਾ ਅਸਰ, ਇਹ ਜ਼ਰੂਰੀ ਹੈ ਕਿ ਤੁਹਾਨੂੰ ਮਿਲੇ ਸਹੀ ਜਾਣਕਾਰੀ ਅਤੇ ਪਤਾ ਹੋਵੇ ਸੱਚੀ ਖਬਰ। ਅਜੀਤ ਵੈਬ TV ਦੇ ਸੈਂਕੜੇ ਪੱਤਰਕਾਰਾਂ ਦੀ ਹੈ ਹਰ ਪਲ ਹਰ ਜਗ੍ਹਾ ਤੇ ਹਰ ਸਥਿਤੀ ਤੇ ਪੈਣੀ ਨਜ਼ਰ। ਪਿੰਡ ਕਸਬਾ ਸ਼ਹਿਰ ਹੋਵੇ ਜਾਂ ਦੇਸ਼ ਵਿਦੇਸ਼, ਅਸੀਂ ਜੁੜੇ ਹਾਂ ਤੁਹਾਡੇ ਨਾਲ ਅਖਬਾਰਾਂ ਤੇ ਸੋਸ਼ਲ ਮੀਡੀਆ ਰਾਹੀਂ। ਕਲਮ ਦੀ ਤਾਕਤ ਤੇ ਵੈਬ TV ਦੇ ਮਾਧਿਅਮ ਦੇ ਨਾਲ ਹਰ ਜਨ ਤੱਕ ਪਹੁੰਚਾਵਾਂਗੇ ਹਰ ਮਨ ਦੀ ਆਵਾਜ਼। ਹਰ ਆਮੋ ਖਾਸ ਤੇ ਹਕੂਮਤ ਨੂੰ ਵੀ ਕਰਾਂਗੇ ਸਵਾਲ ਜਵਾਬ, ਆਪ ਨਹੀਂ ਤਾਂ ਪਹੁੰਚੇਗੀ ਸਾਡੀ ਵੀਡੀਓ ਕਾਲ। ਅਫਵਾਹਾਂ ਤੋਂ ਬਚੋ ਅਤੇ ਸੱਚੀਆਂ ਤੇ ਸਹੀ ਖਬਰਾਂ ਦੇ ਲਈ ਜੁੜੇ ਰਹੋ ਅਜੀਤ ਵੈਬ TV ਦੇ ਨਾਲ।